ਮੇਰੇ ਪੈਗੰਬਰ ਅਲੈਹਿ ਸਲਾਮ ਦੀ ਅਜ਼ਮਤ ਔਰ ਸ਼ਾਨ ਵੇਖੋ ਕਿਤਨੀ ਹੈ। ਕੁਰਾਨ ਦਾ ਕੋਈ ਪਾਰਾ ਵੀ ਐਸਾ ਨਹੀਂ ਜਿਹਦੇ 'ਚ ਮੇਰੇ ਨਬੀ ਦਾ ਜ਼ਿਕਰ ਅੱਲਾਹ ਨੇ ਨਹੀਂ ਕੀਤਾ। ਇਹ ਮੇਰਾ ਦਾਅਵਾ ਹੈ, ਦਾਅਵੇ 'ਤੇ ਦਲੀਲ ਪੇਸ਼ ਕਰੀ ਦੀ ਹੈ। ਪਹਿਲਾ ਵਾਰ ਹੈ ਜ਼ਿਕਰ ਮੁਸਤਫਾ ਹੈ। ਅੱਲਾਹ ਫਰਮਾਉਂਦੇ ਨੇ ਰੱਬਨਾ ਵਬਅਸ ਫੀਹਿਮ ਰਸੂਲਮ ਮਿਨਹੁਮ ਯਤਲੂ ਅਲੈਹਿਮ ਆਯਾਤਿਕਾ وَيُعَلِّمُهُمُ الْكِتَابَ وَالْحِكْمَةَ وَيُزَكِّيهِمْ إِنَّكَ أَنْتَ الْعَزِيزُ الْحَكِيمُ। ਹਜ਼ਰਤ ਗੌਰ ਕਰੋ, ਇਹ ਦੁਆ ਕਿਹਦੀ ਹੈ? ਹਜ਼ਰਤ ਇਬਰਾਹੀਮ ਅਲੈਹਿਸ ਸਲਾਮ ਨੇ ਮੇਰੇ ਪੈਗੰਬਰ ਦੇ ਆਉਣ ਤੋਂ 50 ਸਾਲ ਪਹਿਲੇ ਇਹ ਦੁਆ ਕੀਤੀ ਹੈ। ਮੰਗਣ ਵਾਲੇ ਖਲੀਲੁੱਲਾ ਨੇ, ਆਮੀਨ ਕਹਿਣ ਵਾਲੇ ਇਸਮਾਇਲ ਜ਼ਬੀਹੁੱਲਾ ਨੇ। ਜਿੱਥੇ ਦੁਆ ਮੰਗਦੇ ਨੇ ਉਹ ਬੈਤੁੱਲਾ, ਜੋ ਮੰਗਦੇ ਨੇ ਉਹ ਮੁਹੰਮਦੁਰ ਰਸੂਲੁੱਲਾ ਸੱਲੱਲਾਹੁ ਅਲੈਹਿ ਵਸੱਲਮ। ਅੱਲਾ ਰਸੂਲ ਭੇਜ ਇਹਨਾਂ ਦੇ ਵਿੱਚੋਂ ਇਹਨਾਂ ਦੇ ਵੱਲ, ਮੱਕੇ ਵਾਲਿਆਂ ਦੇ ਵਿੱਚੋਂ ਭੇਜ, ਨੂਰੀਆਂ 'ਚੋਂ ਨਹੀਂ, ਜਿੰਨਾਂ 'ਚੋਂ ਨਹੀਂ, ਫਰਿਸ਼ਤਿਆਂ ਚੋਂ ਨਹੀਂ, ਬਲਕਿ ਰੱਬਾ ਨੋ ਵਬਅਸ ਫੀਹਿਮ ਰਸੂਲਮ ਮਿਨਹੁਮ। ਅੱਲਾ ਰਸੂਲ ਭੇਜਣਾ ਹੀ ਇਹਨਾਂ ਦੇ ਵਿੱਚੋਂ, ਇਹਨਾਂ ਦੇ ਵਿੱਚੋਂ ਆਏਗਾ, ਉਹਦੀ ਬੋਲੀ ਵੀ ਸਮਝਣਗੇ, ਉਹਦੀਆਂ ਬਾਤਾਂ ਨੂੰ ਸਮਝਣਗੇ। ਹੁਣ ਆਪਣੀ ਇਮਾਨਦਾਰੀ ਨਾਲ ਦੱਸੋ, ਜੇ ਨਬੀ ਫਰਿਸ਼ਤਿਆਂ 'ਚੋਂ ਹੁੰਦੇ, ਫਰਿਸ਼ਤੇ ਤਾਂ ਖਾਂਦੇ ਵੀ ਨਹੀਂ, ਪੀਂਦੇ ਵੀ ਨਹੀਂ, ਫਰਿਸ਼ਤਿਆਂ ਨੂੰ ਤਾਂ ਕਲਾਏ ਹਾਜਤ ਵੀ ਨਹੀਂ ਹੁੰਦੀ। ਅੱਜ ਨਬੀ ਫਰਿਸ਼ਤਿਆਂ 'ਚੋਂ ਹੁੰਦੇ, ਸਾਨੂੰ ਖਾਣ ਦੇ ਤਰੀਕੇ ਕੌਣ ਦੱਸਦਾ, ਪੀਣ ਦੇ ਤਰੀਕੇ ਕੌਣ ਦੱਸਦਾ, ਕੱਪੜੇ ਪਹਿਨਣ ਦੇ ਤਰੀਕੇ ਕੌਣ ਦੱਸਦਾ, ਮਾਂ ਬਾਪ ਦੇ ਹਕੂਕ ਕੌਣ ਬਿਆਨ ਕਰਦਾ, ਆਈਏ ਜ਼ਰਾ ਗੌਰ ਕੀਜੀਏ, ਬੋਲੋ ਬਰਾਸ ਦੇ ਤਰੀਕੇ ਕੌਣ ਦੱਸਦਾ। ਇਹ ਸਾਰੇ ਤਰੀਕੇ ਦੱਸਣੇ ਸਨ ਤੇ ਬਸ਼ਰ ਨੇ। ਇਸ ਵਾਸਤੇ ਹਜ਼ਰਤ ਇਬਰਾਹੀਮ ਆਉਂਦੇ ਨੇ, ਅੱਲਾ ਰਸੂਲ ਇਹਨਾਂ ਦੇ ਵਿੱਚੋਂ ਭੇਜਦੇ, ਜਿਹੜਾ ਆਣ ਕੇ ਕੁਰਾਨ ਪੜ੍ਹ ਕੇ ਸੁਣਾਏਗਾ, ਕੁਰਾਨ ਹਦੀਸ ਇਹਨਾਂ ਨੂੰ ਸਿਖਾਏਗਾ।